महापुरुष अति सिंह साहिबान जी दिया सी सत्का भाई साहब भाई गुरु इकबाल सिंह जी अते बीबी कौला जी भलाई केंद्र ट्रस्ट वालों बंदी छोड़ दिवस नु समर्पित 31वां सलाना गुरमत समागम 30 सितंबर तो 2 अक्टूबर तक बीबी कौला जी भलाई केंद्र ट्रस्ट तरन तारन रोड श्री अमृतसर साहिब विखे करवाया जा रहा है। 2 अक्टूबर नु सवेरे 8 बजे तो दोपहर 2 बजे तक गुरमत समागम होवेगा जिस विच कवि दरबार कीर्तन दरबार तो इलावा 13 साबत सूरत लोड़वंद बच्चे बच्चियां दे आनंद कारज भी होंगे। हरेक बच्चे बच्ची नू जरूरी समान तो इलावा 180 लीटर दा फ्रिज भी दिता जावेगा। विशेष बेनती लोड़वंद साबत सूरत परिवार जिन्ना दे रिश्ते पहला ही आपस विच तय हुए हन एना नंबरां ते संपर्क कर सकते हन 98765-25815-25820-47। नानक तै मोखी उजले, नानक तै मोखी उजले, एते सच्चे दरबार, एते सच्चे दरबार, सो क्यों मन भाई वीर सिंह ने लफज लिखे है कुछ मिलता है। जदों इंज दर्शन होए भैन नूं ते बेबे नानकी गुरु नानक दे चरणा ते मत्था टेकन लगे। ये भी कुछ लियो ते भाई वीर सिंह लिखे है गुरु नानक ने बेबे नानकी दा सिर मत्था टेकन तो पहला ही संभाल लिया। तू वड्डी भैन है तेनू मैं मत्था टेक तू नहीं मुख चो आखिया वड्डी भैन करतार करतार आको साथ करतार करतार वो सारा समा प्यार विच बतीत होया। जदों अंदर गए गुरु नानक साहब कहंदे धन मेरी भैन नानकी धन मेरी भैन नानकी। वो कहंदे जी क्यों धन कह रहे हो? गुरु नानक कहंदे नानकी जिस कमरे विच तू रहनी है मैनू नाम ही नाम दी खुशबू आई है। तू रत्ती होई क्या वेखे आ बीबी इनकलाब लिया सत श्री अकाल। गुरु नानक साहब कहते भी वाइब्रेशन कि तेरे कमरे च नाम ही नाम हूं। आप अगां चले हाँ माता गंगा जी दे प्रकरण ते टिकाओ बख्शी रखना 5-7 मिनट वध भी लग जाते कृपा करी रखिया करो। हुण इत्थे गुरु नानक साहब ने एक गल कही भैण तेरी मशक्कत थाएं पई है हुण तू वाहिगुरु दे देश जावण दी तेरी तैयारी है। आखो सतनाम तेरी मशक्कत थाएं पई है हुण वाहिगुरु दे देश जावण दी तेरी तैयारी है। असी अजे निरंकार दे कारज करने असी अजे कारज कर रहे निरंकार कुछ समय तक तेरी तैयारी है। ते भैन नूं जाण लग्या की किया करतार दी याद च रहना। दूजे लफज कहे सिमरन सब तो उच्ची दात है तू करतार दी याद च रहना सिमरन सब तो उच्ची दात है। और की किया सिमरन जेड़ा ये प्रेम दा प्रकाश है। आखो साथ
ਉਹ ਪਰਮਾਤਮਾ ਦਾ ਪ੍ਰਕਾਸ਼ ਹੈ। ਇਹ ਚੀਜ਼ਾਂ ਵਸਾਉਣ ਵਾਲੀਆਂ। ਭੈਣ ਨਾਨਕੀ ਨੂੰ ਕਹਿੰਦੇ ਯਾਦ ਚ ਰਹਿਣਾ, ਸਿਮਰਨ ਸਭ ਤੋਂ ਵੱਡੀ ਦਾਤ ਹੈ। ਉਹ ਪਰਮਾਤਮਾ ਦਾ ਪ੍ਰਕਾਸ਼ ਹੈ ਸਿਮਰਨ। ਇਸ ਸਿਮਰਨ ਰੂਪੀ ਪ੍ਰਕਾਸ਼ ਨੂੰ ਨਾ ਛੱਡਣਾ, ਇਹ ਪ੍ਰਕਾਸ਼ ਪ੍ਰੇਮ ਚ ਲੈ ਜਾਏ ਤੇ ਪ੍ਰੇਮ ਆਪ ਨਿਰੰਕਾਰ ਹੈ। ਆਖੋ ਸਤਨਾਮ, ਆਪ ਨਿਰੰਕਾਰ ਹੈ। ਸੰਗਤ ਜੀ, ਜਿਹੜੀ ਰਬਾਬ ਸੀ ਨਾ ਬਾਬੇ, ਗੁਰੂ ਨਾਨਕ ਨੇ ਉਹਦਾ ਬਿੱਲ, ਉਹਦੀ ਮਾਇਆ, ਉਹਦੀ ਭੇਟਾ ਆਪ ਭੈਣ ਨਾਨਕੀ ਕੋਲੋਂ ਦਵਾਈ ਸੀ। ਬੇਬੇ, ਇਹ ਰਬਾਬ ਦੀ ਭੇਟਾ ਮੈਂ ਤੇਰੇ ਕੋਲੋਂ ਜਾਣ ਕੇ ਦਵਾਈ ਹੈ ਕਿ ਜਦੋਂ ਸੁਰ ਨਿਕਲੇ, ਜਦੋਂ ਕੀਰਤਨ ਹੋਵੇ ਤੇ ਭੈਣ ਦਾ ਨਿੱਘਾ ਪਿਆਰ ਮੇਰੇ ਨਾਲ ਰਹੇ। ਆਖੋ ਸਤਨਾਮ। ਐਸਾ ਮਾਣ ਬਖਸ਼ ਯਾਰ ਬਖਸ਼। ਹੁਣ ਆਪਾਂ ਛੇਵਾਂ ਜਿਹੜਾ ਭਾਗ ਅੱਜ ਚੱਲ ਰਿਹਾ, ਪਿਛਲੀ ਵਾਰੀ ਥੋੜ੍ਹੀ ਇਹ ਬੇਬੇ ਨਾਨਕੀ ਜੀ ਦਾ ਰਹਿ ਗਿਆ, ਹੁਣ ਅੱਜ ਮਾਤਾ ਗੰਗਾ ਜੀ ਦੇ ਦਰਸ਼ਨ ਕਰਨੇ ਨੇ। 10 ਮਿੰਟ ਟਿਕਾਓ ਬਣਾਈ ਰੱਖਿਓ। ਇੱਕ ਵਾਰੀ ਇਹ ਪੰਗਤੀ ਕੋਈ ਉੱਠੇ ਨਾ, ਕਿਰਪਾ ਕਰਿਓ ਜੀ, ਬੜਿਓ ਪਿਆਰ ਨਾਲ ਕਰੀ। ਸੋ ਕਿਉਂ ਮੰਦਾ ਜਿਤ ਜਮ ਹੈ ਰਾਜਾ, ਜਿਤ ਜਮ ਹੈ ਰਾਜਾ, ਜਿਤ ਜਮ ਹੈ ਰਾਜਾ। ਜਿਤ ਜਮ ਹੈ ਰਾਜਾ, ਜਿੱਥੇ ਜਿੱਥੇ ਬੈਠੇ ਹੋ ਮਾਤਾ ਗੰਗਾ ਜੀ ਨੂੰ ਸੁਰਤੀ ਨਾਲ ਮੱਥਾ ਟੇਕੋ। ਸੁਰਤੀ ਨਾਲ ਮਾਤਾ ਗੰਗਾ ਜੀ ਵੀ ਗੁਰੂ ਪਤਨੀ ਹੋਏ ਨੇ, ਮਾਤਾ ਗੰਗਾ ਜੀ ਵੀ ਗੁਰੂ ਮਾਤਾ ਹੋਏ ਨੇ, ਮਾਤਾ ਗੰਗਾ ਜੀ ਵੀ ਗੁਰੂ ਦਾਦੀ ਹੋਏ ਨੇ, ਮਾਤਾ ਗੰਗਾ ਜੀ ਗੁਰੂ ਪੜਦਾਦੀ ਹੋਏ ਨੇ। ਤੇ ਇੱਕ ਨਵੀਂ ਚੀਜ਼, ਮਾਤਾ ਗੰਗਾ ਜੀ ਇੱਕ ਨੇ ਜਿਹੜੇ ਗੁਰੂ ਦੀ ਨੂੰਹ ਹੋਏ ਨੇ। ਆਖੋ ਸਤਨਾਮ। ਨੂੰਹ, ਗੁਰੂ ਦੀ ਨੂੰਹ ਦਾ ਮਾਣ ਮਾਤਾ ਜੀ ਗੰਗਾ ਜੀ। ਗੁਰੂ ਅਰਜਨ ਦੇਵ ਦੇ ਘਰੋਂ ਤੇ ਗੁਰੂ ਰਾਮਦਾਸ ਜੀ ਦੀ ਨੂੰਹ ਹੋ ਗਏ। ਆਖੋ ਸਤਨਾਮ। ਗੁਰੂ ਨੂੰਹ ਦਾ ਵੀ ਮਾਣ। ਤੇ ਦਾਸ ਨੇ ਅੰਸ਼ ਲੈਣੇ ਆ, ਉਹ ਇਸ ਵਾਸਤੇ ਵੀ ਇਸ ਕੀਰਤਨ ਨਾਲ ਸਮਾਜ ਸੁਧਾਰ ਹੋ ਸਕੇ ਗੁਰੂ ਕਰਾਵੇ। ਉਸ ਤਰ੍ਹਾਂ ਮਾਤਾ ਜੀ ਦਾ ਜਨਮ ਜਲੰਧਰ ਦੇ ਕੋਲ ਮਾਊ ਪਿੰਡ, ਕਿਸ਼ਨ ਚੰਦ ਜੀ, ਪਿਤਾ ਜੀ ਦਾ ਨਾਂ ਧਨਵੰਤੀ, ਮਾਤਾ ਜੀ ਦਾ ਨਾਂ ਆਹਾ। 14 ਸਾਲ ਤਕਰੀਬਨ ਔਲਾਦ ਨਹੀਂ ਹੁੰਦੀ ਤਕਰੀਬਨ। ਤੇ ਜਦੋਂ ਆਖਿਆ ਜੀ ਕਿਰਪਾ, ਇਹ ਗੁਣ ਲੈਣਾ। ਗੁਰੂ ਅਰਜਨ ਦੇਵ ਮਾਤਾ ਗੰਗਾ ਜੀ ਨੂੰ ਕੀ ਕਹਿੰਦੇ ਆ, ਸੰਗਤਾਂ ਦੀ ਤੇ ਸਿੱਖਾਂ ਦੀ ਸੇਵਾ ਦਿਲ ਲਾ ਕੇ ਕਰਿਆ ਕਰੋ, ਗੁਰੂ ਨਾਨਕ ਆਪੇ ਝੋਲੀ ਭਰ। ਇਹ ਬੜਾ ਗੁਣ ਹੈ। ਦੂਜਾ ਤੁਹਾਨੂੰ ਪਤਾ, ਪਿਤਾ ਜੀ ਨੇ ਕਿੱਥੇ ਭੇਜਿਆ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀਆਂ ਖੁਸ਼ੀਆਂ ਲੈ ਲਓ, ਭਰਾ ਦਾ ਬਚਨ ਮੈਂ ਨਹੀਂ ਕੱਟ ਸਕਦਾ, ਬਾਬਾ ਬੁੱਢਾ ਜੀ ਕਿਰਪਾ ਕਰਨ। ਦੂਜੀ ਵਾਰੀ ਜਦੋਂ ਵਿਧੀ ਨਾਲ ਗਏ ਤੇ ਝੋਲੀ ਭਰੀ। ਮੈਂ ਛੋਟ ਕਰ ਰਿਹਾ ਵੀ ਆਪ ਜੀ ਦਾ ਸਮਾਂ ਵੀ ਬਚ ਜਾਏ। ਹੁਣ ਇੱਕ ਤੁਹਾਡੇ ਅੱਜ ਸੰਭਾਲਣ ਵਾਲਾ ਬਚਨ,
ਉਹ ਮੈਂ ਵੀ ਪੜ੍ਹ ਕੇ ਹੈਰਾਨ ਹੋ ਗਿਆ। ਪ੍ਰਿੰਸੀਪਲ ਸਤਵੀਰ ਸਿੰਘ ਦੀ ਬੇਟੀ ਸਿਮਰਨਕੌਰ ਦੀਆਂ ਕਿਤਾਬਾਂ 'ਚ ਵੀ ਭਾਈ ਵੀਰ ਸਿੰਘ ਜੀ ਛੇਵੇਂ ਪਾਤਸ਼ਾਹ ਦਾ ਆਗਮਨ ਹੋਇਆ ਵਡਾਲੀ ਉਧਰ ਗੁਰੂ ਕੀ ਵਡਾਲੀ ਛਾਟੇ ਦੇ ਕੋਲ ਜਦੋਂ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਹਮਲੇ ਹੋਏ ਉੱਥੇ ਸਪੇਰੇ ਨੂੰ ਪੈਸੇ ਦਿੱਤੇ ਸਭ ਛੱਡਿਆ ਦਹੀਂ 'ਚ ਜ਼ਹਿਰ ਮਿਲਾ ਕੇ ਹੋਰ ਵੀ ਕਈ ਕਈ ਪਰ ਇੱਥੇ ਸਿਰ ਝੁਕੇਗਾ ਜਦੋਂ ਵਡਾਲੀ ਤੋਂ ਅੰਮ੍ਰਿਤਸਰ ਆਏ ਆ ਨਾ ਮਾਤਾ ਗੰਗਾ ਜੀ ਆਹ ਵੇਖਿਓ ਆਹ ਤੁਹਾਡੇ ਘਰਾਂ 'ਚ ਚੀਜ਼ ਲੱਭੇ ਜਦੋਂ ਮਾਤਾ ਗੰਗਾ ਜੀ ਵਡਾਲੀ ਤੋਂ ਅੰਮ੍ਰਿਤਸਰ ਆਏ ਹੈ ਪਹਿਲੇ ਕਿੱਥੇ ਨਹੀਂ ਗਏ ਕਿਤੇ ਨਹੀਂ ਗਏ ਪਹਿਲੇ ਪ੍ਰਿਥੀ ਚੰਦ ਦੇ ਘਰ ਗਏ ਨੇ ਤੇ ਛੇਵੇਂ ਪਾਤਸ਼ਾਹ ਬਾਲ ਉਮਰ ਛੋਟੀ ਜਿਹੀ ਤੇ ਪ੍ਰਿਥੀ ਚੰਦ ਦੇ ਚਰਨਾਂ ਤੇ ਰੱਖਿਆ ਤੇ ਮਾਤਾ ਗੰਗਾ ਜੀ ਪ੍ਰਿਥੀ ਚੰਦ ਨੂੰ ਕਹਿੰਦੇ ਨੇ ਬੱਚੇ ਨੂੰ ਸੀਸ ਦਿਓ ਜੀ ਆਹ ਨਿਰਵੈਰਤਾ ਆਖੋ ਸਾਹ ਬਈ ਮੇਰਾ ਜੇਠ ਹੈ ਹਾਲਾਂ ਕਈ ਕੁਝ ਉਹਨੇ ਕੀਤਾ ਕੋਈ ਕਦਮ ਉਠਾਏਗਾ ਨਿਰਵੈਰਤਾ ਦਾ ਤਾਂ ਹੀ ਕਿਰਪਾ ਹੋਊ ਇਹ ਬਹੁਤ ਸਾਰੇ ਲਿਖਾਰੀਆਂ ਦੀ ਲਿਖਤ ਹੈ ਕਿ ਮਾਤਾ ਜੀ ਨੇ ਵੈਰ ਨਹੀਂ ਰੱਖਿਆ ਉਸ ਬੱਚੇ ਦੇ ਤਾਇਆ ਜੀ ਲੱਗੇ ਨਾ ਗੁਰੂ ਹਰਗੋਬਿੰਦ ਸਾਹਿਬ ਦੇ ਤਾਇਆ ਜੀ ਲੱਗੇ ਪ੍ਰਿਥੀ ਚੰਦ ਮਾਤਾ ਗੰਗਾ ਜੀ ਦੇ ਜੇਠ ਅੰਮ੍ਰਿਤਸਰ ਆਉਣ ਤੋਂ ਬਾਅਦ ਨਹੀਂ ਤੇ ਉਹ ਕਹਿਣ ਮੈਂ ਕਿਉਂ ਇਹਨਾਂ ਘਰ ਜਾਵਾਂ ਸਾਡੇ ਨਾਂ ਕੀ ਉਹਨਾਂ ਦੇ ਘਰ ਗਏ ਚਰਨਾਂ ਤੇ ਰੱਖਿਆ ਬਾਲਕ ਨੂੰ ਤੇ ਪ੍ਰਿਥੀ ਚੰਦ ਜੀ ਨੂੰ ਕੀ ਆਖਿਆ ਵੱਡਿਆਂ ਦੀ ਅਸੀਸ ਦੀ ਲੋੜ ਹੈ ਬਾਲਕ ਨੂੰ ਸੀਸ ਦਿਓ ਆਖੋ ਸਤਨਾਮ ਪੂਰਨੇ ਇੱਕ ਹੋਰ ਬੀਬੀ ਉਹ ਪੂਰਨਾ ਤਿੰਨ ਜਾਂ ਚਾਰ ਪੂਰਨੇ ਨੇ ਬਸ ਉਹ ਬੋਲ ਕੇ ਸੰਪੂਰਨਤਾ ਕਈ ਵਾਰੀ ਅੱਜ ਕੱਲ੍ਹ ਵੀ ਆਪਾਂ ਕਹਿੰਦੇ ਹਾਂ ਸਾਡੇ ਬੱਚੇ ਨੂੰ ਜੀ ਮਾਤਾ ਨਿਕਲ ਆਈ ਹੈ ਇੱਕ ਬਿਮਾਰੀ ਉਦੋਂ ਕੁਝ ਕਹਿੰਦੇ ਵੀ ਨੇ ਤੁਸੀਂ ਸਮਝ ਲੈਣਾ ਇੱਥੇ ਜਾਓ ਉੱਥੇ ਜਾਓ ਛੇਵੇਂ ਪਾਤਸ਼ਾਹ ਨੂੰ ਵੀ ਸੀਤਲਾ ਇਤਿਹਾਸ ਲਫ ਲਿਖੇ ਸੀਤਲਾ ਨਿਕਲੀ ਤੇ ਤੁਸੀਂ ਵੈਸੇ ਪੜ੍ਹਦੇ ਵੀ ਹੋ ਡਾਕਟਰਾਂ ਨੂੰ ਇਹ ਬਿਮਾਰੀ ਹੈ ਇਹਨਾਂ ਕੋਲ ਵੀ ਉਹ ਮਾਤਾ ਦਾ ਕੁਰੋਪ ਹੈ ਕਹਿੰਦੇ ਜਦੋਂ ਸੀਤਲਾ ਨਿਕਲੀ ਤੇ ਕਿੰਨਿਆਂ ਨੇ ਰਾਏ ਦਿੱਤੀ ਭਾਈ ਵੀਰ ਸਿੰਘ ਨੇ ਲਿਖਿਆ ਕਿ ਮਾਤਾ ਜੀ ਸੀਤਲਾ ਦਾ ਪੂਜਨ ਕਰੋ ਇਹ ਤਾਂ ਰਾਜੀ ਹੋਏਗਾ ਸੀਤਲਾ ਦਾ ਪੂਜਨ ਕਰੋ ਇਹ ਤਾਂ ਰਾਜੀ ਹੋਏਗਾ ਅੱਜ ਵੇਖਿਓ ਸਪਿਰਿਟ ਮਾਤਾ ਗੰਗਾ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਨੂੰ ਬੱਚੇ ਨੂੰ ਸੀਤਲਾ ਨਿਕਲੀ ਹੈ ਇੱਥੋਂ ਤੱਕ ਸੀਤਲਾ ਸੀ ਅੱਖਾਂ ਵੀ ਨਹੀਂ ਸੀ ਖੁੱਲਦੀਆਂ ਛੇਵੇਂ ਪਾਤਸ਼ਾਹ ਦੀਆਂ ਅੱਖਾਂ ਖੁੱਲਦੀਆਂ ਨਹੀਂ ਸੀ ਸੀਤਲਾ ਕਰਕੇ ਇਸ ਤਰ੍ਹਾਂ ਦੀ ਉਹ ਪ੍ਰੋਬਲਮ ਤੇ ਮਾਤਾ ਗੰਗਾ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਨੂੰ ਬਈ ਕਈ ਕਹਿੰਦੇ ਨੇ ਇਹ ਸੀਤਲਾ ਤੇ ਸੀਤਲਾ ਦਾ ਪੂਜਨ ਕਰੋ ਵੀ ਕਿਵੇਂ ਹੁਕਮ ਤੇ ਅੱਗੋਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਜਿਸ ਨੇ ਇਹ ਬਾਲਕ ਬਖਸ਼ਿਆ ਉਹ ਆਪੇ ਰਾਖੀ ਕਰੇਗਾ ਜਿਸ ਨੇ ਬਾਲਕ ਬਖਸ਼ਿਆ ਉਹ ਆਪੇ ਰਾਖੀ ਕਰੇਗਾ ਹੁਣ ਧਿਆਨ ਦੇਣਾ ਜਿਹੜਾ ਭਾਈ ਵੀਰ ਸਿੰਘ ਤੇ ਹੋਰ ਰਾਈਟਰਾਂ ਨੇ ਲਫ਼ਜ਼ ਲਿਖੇ ਆ ਕਹਿੰਦੇ ਧੰਨ ਮਾਤਾ ਗੰਗਾ ਉਹ ਪਿਆਰੀ ਸੂਰਤ ਗੋਦੀ ਚ ਸੇਕਵੀਂ ਔਲਾਦ ਗੋਦੀ ਚ ਐਡੀ ਲਾਡਲੀ ਮੂਰਤ ਗੋਦੀ ਚ ਅੱਖਾਂ 'ਚ ਜਲ ਆਉਂਦਾ ਪਰ ਉਹ ਧਰਮ ਦੀ ਮੂਰਤੀ ਮਾਤਾ ਗੰਗਾ ਨੇ ਆਪਣੇ ਪਤੀ ਦੇ ਉਪਦੇਸ਼ ਕਿ ਪਰਮੇਸ਼ਰ ਤੇ ਦ੍ਰਿੜ ਵਿਸ਼ਵਾਸ ਰੱਖੋ ਕੋਈ ਹੋਰ ਬੂਆ ਨਹੀਂ ਖੜਕਾਉਣਾ ਉਹ ਆਪੇ ਜਿੰਨੇ ਭੇਜਿਆ ਆਪੇ ਰਾਖੀ ਕਰੇ ਉਹ ਰੱਖ ਕੇ ਬੈਠੇ ਮੈਂ ਕਹਿੰਦਾ ਵੀ ਅੱਜ ਇਹ ਮਾਤਾ ਗੰਗਾ ਜੀ ਦਾ ਸੁਣਿਆ ਨਾ ਪਹੁੰਚਾਉਣ ਦੀ ਲੋੜ ਹੈ ਜਿੰਨੀਆਂ ਕੁ ਦੁਕਾਨਾਂ ਖੁੱਲ ਗਈਆਂ ਨੇ ਦੂਜੀ ਪੁੱਛੋ ਹੀ ਕੁਝ ਨਹੀਂ ਪੂਰੀ ਲੈਣ ਲੱਗੀ ਪਈ
लाइन लगी रही। माता जी ना सदक जिन्हें दिता आपे रखे, बुए नहीं खड़काने, किसने कहा पूजा ऐ पूजन करो। जदों छेवें पातशाह राजी होए कईयां नूं आ जांदा वी इह वाकई समा बणिया सी, सीतला निकली सी। जदों छेवें पातशाह राजी होए ते गुरु अर्जन देव जी ने शब्द उचारिया, पर इह दो दो एक एक दो दो मिंट दे अंश ने जी, दो अंश होर। वो शब्द केड़ा चारे करी वीर पढ़े एक बारी पैणा जी। सीतला ते रखिया बिहारी, सीतला ते रखिया बिहारी, रखिया सीतला ते रखिया पैणो गाय के सीतला ते पार परम प्रभ कृपा धारी, पार परम प्रभ कृपा धारी, भज भैणो बिहारी दर्थ रब शब्द शुरू होता है। नेत्र प्रगास किया गुरुदेव, गुरुदेव का अर्थ भी परमेश्वर। नेत्र प्रगास अखां बंद हो गई छेवें पातशाह दी सीतला नाल। महाराज कहिंदे नेत्र प्रगास किया गुरुदेव, भरम गए पूरन भई सेव, सीतला ते रखिया बिहारी, पार ब्रह्म प्रभ कृपा धारी। अज लोड़ जे माता जी का सुनिया पहुंचाउण दी, तुसी सुनदे ही हो। इन्नियां कु दुकानां खुल गईयां जे कि पुछो कुछ ना, निरा बिजनेस हो रहा। आखो सतनाम निरा बिजनेस, तुहानू फलाना दुख है, तुहाडी पिठ च चक्कर है, एक सिर ते चक्कर है। ये चक्कर किहो जे हुंदे ने, 4500 रुपया भेजो हुणे किताब पोस्ट कर दे, बिजनेस ही हो रहा खीर ते आ गया। आखो सतनाम, कोई गल करनगे खीर ते आ के फिर उत्थे ही आऊगी। इन्नी माया पा दिओ अकाउंट आ भेजांगे तुहानू, बिजनेस ही बिजनेस। साडे बाबा आनंद सिंह जी दा बचन है, कहिंदे जिहड़ा आप माया च फसिया उह किसे दा अग्गा की सवारे। गुरु अर्जन देव कहिंदे भरम गए पूरन भई से, शुक्र है सानू भरमां च नहीं पैण दित्ता। ये साढ़े लिए मैसेज है, सुने है। दो कांश एक एक मिनट दे जी। जदों गुरु अर्जन देव तत्ती लोह ते बैठे उदों की रोल सी माता जी, जदों गुरु अर्जन देव तत्ती रेस सीस ते पई, तत्ती देग चुभले, आ साढ़े लिए सिखिया जे। उदों माता गंगा जी उदों की रूप सी उहनां दा, हुंदा ना छोटी जी गल थोड़ी, पता ही नहीं ना उन्होंने भी उन्होंने कोई रूप और बन गया, कोई केस खुल गए, कोई इस तरह की कोई बात हो गई नहीं। इतिहासकारा ने इतिहास लिखे है कि माता गंगा जी संगत को गुरु अर्जन देव जी की शहीदी वेले मुख चो आ लफज कढ़े कि सारी संगत नूं बेनती है कि धीरज का पला नहीं छड़े। कह दे धीरज का पला नहीं छड़ना, तीन बचन ने काम आने वाले तो एडा वड्डा वाकया, पर धीरज संगत नूं दे रहे बजाय उन्हां नूं कोई धीरज दे रहे। संगत नूं कहिंदे धीरज का पला नहीं छड़ना। दूजा बचन रत्ता पर शौक नहीं करना, रत्ता पर शौक नहीं करना। ते तीजे लफज लिखे ने इतिहासकारा ने, माता गंगा जी ने तीजे लफज संगत नूं कहे इकट्ठे होके, इकट्ठे होके गुरबाणी पढ़ो ते सुनो
ਇਹੀ ਤੁਹਾਡਾ ਗੁਰੂ ਅਰਜਨ ਦੇਵ ਜੀ ਨਾਲ ਸੱਚਾ ਪਿਆਰ ਹੈ। ਆਖੋ ਸਤਨਾਮ। ਹੁਣ ਜਰਾ ਅੱਧਾ ਮਿੰਟ ਦਰਸ਼ਨ ਕਰਿਓ। ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੀ ਜੇਲ੍ਹ ਚ ਗਏ, ਉਦੋਂ ਮਾਤਾ ਗੰਗਾ ਜੀ ਦਾ ਕੀ ਰੋਲ, ਉਦੋਂ ਮਾਤਾ ਗੰਗਾ ਜੀ ਕੀ ਰੋਲ ਅਦਾ ਕਰ ਰਹੇ ਨੇ। ਹੁਣ ਪਤੀ ਸ਼ਹੀਦ ਹੋ ਜਾਏ, ਪੁੱਤਰ ਗਵਾਲੀਅਰ ਦੀ ਜੇਲ੍ਹ ਚ, ਉਹ ਬੜੇ, ਉਹ ਵੀ ਤਿੰਨ ਬਚਨ ਨੇ ਜੀ, ਬੜੇ ਆਨੰਦਮਈ ਨੇ, ਕੰਮ ਆਣ ਵਾਲੇ ਆ। ਕਰਿਓ ਕਿਰਪਾ ਜੀ। ਧੰਨ ਹੈ ਧੰਨ। ਬਾਰ ਬਾਰ ਬੋਲੀਏ, ਤੁਸੀਂ ਲੇਟ ਵੀ ਨਾ ਹੋ। ਜਦੋਂ ਗਵਾਲੀਅਰ ਦੀ ਜੇਲ੍ਹ ਚ ਮੈਂ ਹੈਰਾਨ ਰਹਿ ਗਿਆ ਜੀ, ਬਚਨ ਪੜ੍ਹ ਕੇ। ਹੁਣ ਸਾਰਿਆਂ ਦੇ ਅੰਦਰ ਹੁੰਦਾ ਨਾ ਵੀ ਫਿਰ ਕੁਝ ਸਰਕਾਰ ਦੀ ਚਾਲ ਨਾ ਹੋਵੇ, ਮਾਤਾ ਜੀ ਕਿਵੇਂ ਕਰੀਏ। ਹੁਣ ਲਫਜ਼ ਸੁਣਿਓ ਜੀ, ਪਹਿਲੇ ਲਫਜ਼ ਮਾਤਾ ਗੰਗਾ ਜੀ ਸੰਗਤ ਨੂੰ ਕੀ ਕਹੇ, ਘਬਰਾਉਣ ਦੀ ਲੋੜ ਨਹੀਂ, ਗੁਰੂ ਸਾਹਿਬ ਜੋਤ ਸਰੂਪ ਨੇ। ਧਿਆਨ ਦੇਣਾ, ਗੁਰੂ ਸਾਹਿਬ ਜੋਤ ਸਰੂਪ ਨੇ, ਤਿੰਨ ਬਚਨ ਲਿਖੇ। ਦੂਜਾ ਮਾਤਾ ਗੰਗਾ ਜੀ ਨੇ ਸੰਗਤ ਨੂੰ ਕੀ ਬਚਨ ਕੀਤਾ, ਜੇ ਗੁਰੂ ਹਰਗੋਬਿੰਦ ਸਾਹਿਬ ਨਾਲ ਪਿਆਰੇ ਤੇ ਰੋਜ਼ ਹਰਿਮੰਦਰ ਸਾਹਿਬ ਦਰਸ਼ਨ ਕਰਿਆ ਗਿਆ। ਦੂਜਾ ਬਚਨ ਆ, ਪਹਿਲਾ ਗੁਰੂ ਸਾਹਿਬ ਜੋਤੀ ਸਰੂਪ ਨੇ, ਜੋਤ ਨੇ। ਦੂਜਾ ਬਚਨ, ਜੇ ਪਿਆਰੇ ਤੇ ਰੋਜ਼ ਹਰਿਮੰਦਰ ਸਾਹਿਬ ਆ ਕੇ ਦਰਸ਼ਨ ਕਰਿਆ ਕਰੋ। ਤੇ ਤੀਜਾ ਬਚਨ ਕੀਤਾ, ਹਰਿਮੰਦਰ ਸਾਹਿਬ ਆਇਆ ਕਰੋ, ਸੰਗਤ ਚ ਜੁੜਿਆ ਕਰੋ, ਗੁਰੂ ਸਾਹਿਬ ਆਪੇ ਪ੍ਰਤੱਖ ਤੁਹਾਨੂੰ ਦਰਸ਼ਨ ਦੇਣੇ। ਆਖੋ ਸਤਨਾਮ। ਆ ਤਿੰਨ ਬਚਨ ਦੇਖੋ ਕਿਵੇਂ ਸਪਿਰਟ ਭਰਦੀ, ਉਹ ਜੋ ਸਰੂਪ ਨੇ ਆਪੇ ਪ੍ਰਤੱਖ ਹੋਣਗੇ, ਘਬਰਾਓ ਨਾ। ਹਰਿਮੰਦਰ ਸਾਹਿਬ ਦਰਸ਼ਨ ਕਰਿਆ ਕਰੋ ਤੇ ਸੰਗਤ ਵਿੱਚ ਜੁੜਿਆ ਕਰੋ। ਆ ਕਿਸੇ ਨੂੰ ਇਹ ਨਾ ਆ ਜੇ ਗੁਰਗਵਾਲ ਸਿੰਘ ਕੋਲੋਂ ਹੀ ਕਹੀ ਜਾ ਰਿਹਾ, ਇਹ ਸਾਡੇ ਇਤਿਹਾਸ ਨੇ। ਸੂਰਜ ਪ੍ਰਕਾਸ਼ ਲਿਖਿਆ ਜੀ, ਆ ਪੜ੍ਹ ਲਓ ਇੱਕ ਵਾਰੀ ਪਿਆਰ ਦੇ ਨਾਲ, ਫਿਰ ਆਪਾਂ ਸਿੱਧਾ ਜਾਣਾ ਬਾਬੇ ਬਕਾਲੇ, ਜਿੱਥੇ ਮਾਤਾ ਜੀ ਨੇ ਸਰੀਰ ਤੇ ਆ ਗਿਆ। ਭਾਈ ਮੇਰੇ ਵੱਲ ਗਏ ਸੀ ਜਦੋਂ, ਉਦੋਂ ਕੀ ਉਪਦੇਸ਼ ਦਿੱਤਾ, ਉਹੀ ਕੰਮ ਆਉਣਾ ਜਦੋਂ ਸਰੀਰ ਤੇ ਆਗਣ ਲੱਗੇ। ਆ ਪਹਿਲਾਂ ਸੁਣ ਲਓ ਜਿਹੜਾ ਮਾਤਾ ਜੀ ਨੇ ਗਵਾਲੀਅਰ ਦੀ ਜੇਲ੍ਹ ਵੇਲੇ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਗੁਰੂ ਸਾਹਿਬ ਜੋ ਸਰੂਪ ਨੇ, ਹਰਿਮੰਦਰ ਸਾਹਿਬ ਰੋਜ਼ ਦਰਸ਼ਨ ਕਰਿਆ ਕਰੋ, ਸੰਗਤ ਵਿੱਚ ਜੁੜਿਆ ਕਰੋ, ਆਪੇ ਪ੍ਰਤੱਖ ਹੋ ਜਾਣਗੇ, ਆਪੇ ਤੁਹਾਨੂੰ ਪ੍ਰਤੱਖ ਵਰਤਣਗੇ। ਆ ਕਵੀ ਭਾਈ ਸੰਤੋਖ ਸਿੰਘ ਜੀ ਨੇ ਉਹ ਸਮਾਂ ਲਿਖਿਆ ਜੀ, ਕਰੋ ਯਾਰਾ ਤਨ ਸ੍ਰੀ ਹਰਿਮੰਦਰ, ਕਰੋ ਯਾਰਾ ਤਨ ਸ੍ਰੀ ਹਰਿਮੰਦਰ, ਭੈਣੋ ਕਰੋ। ਜਾਗਤ ਜੋਤ ਗੁਰੂ ਕੀ ਅੰਦਰ, ਜਾਗਤ ਜੋਤ ਗੁਰੂ ਕੀ ਅੰਦਰ, ਬੇਨਤੀ ਤਨੀ ਜੋਤ ਗੁਰ ਜਾਹਰ, ਬੇਨਤੀ ਕਰੋ ਜਾਹਰ ਨੇ, ਬੇਨਤੀ ਤਨੀ ਜੋਤ ਗੁਰ ਜਾਹਰ, ਬੇਨਤੀ ਤਨੀ ਕੁਸਲ ਕਰੋ ਸਭ ਘਰ ਯਾਰ ਬਾਹਰ, ਕੁਸਲ ਕਰੋ ਸਭ ਘਰ ਯਾਰ ਬਾਹਰ, ਕੁਸਲ ਕਰੋ। ਕੁਸਲ ਕਹਿੰਦੇ ਖੁਸ਼ੀ ਨੂੰ, ਕਰੋ ਯਾਰਾ ਤਨ ਸ੍ਰੀ ਹਰਿਮੰਦਰ, ਕਰੋ ਯਾਰਾ ਤਨ ਸ੍ਰੀ ਹਰਿਮੰਦਰ, ਅੱਜ ਕੇ ਭੈਣੋ ਦੋ ਬਚਨ ਮਿਲੇ ਜੀ,
आ तीन बचन ये जदों संगत नूं किवें धीरज दिता वी हरिमंदर साहब जाओ जो सरूप ने तुसी अरदास करो तुहानूं परतख हो जाणा। बाबे बकाले भाई मेरे ने सद्या सी चरण पाओ माता जी नाल आण, उत्थे जदों फिर माता जी ने कहा साडा खीरला समय आखो सतनाम। हुण इह वी काम आण वाला बचन अपने पुत्र नूं कह रहे छेवें पातशाह नूं माता गंगा जी की कहिंदे दो काम करो, लोड़वंदां नूं अन्न वस्त्र दान करो। वेख लो भी गुरु घर दे विच उपदेश है, असीं जा रहे हां लोड़वंदां नूं अन्न वस्त्र दान करो, ते दूजा माता गंगा जी की कहा छेवें पातशाह नूं अखंड कीर्तन आरंभ करा दिओ, सोदर दे वेले अखीरला सवास छड के असी चोला बदल लेना। आखो सतना कीर्तन आरंभ करा दो, कीर्तन होंदे च जाइए। ओ माता गंगा जी जिन्हां दा जीवन गुरबाणी तो बाहर नहीं, कह दो गज के सतना किसी होर चीज तो बाहर नहीं। आओ सारी संगत कृपा करियो जी, कोई वांझा ना रहे, इत्थे आके पता लगदा कि साडे सिख पंथ दियां महान बीबियां गुरु साहब दे चोला बदलण तों बाद भी किवें संगतां नूं धीरज देंदियां रहियां। आखो सतनाम, किवें संगतां नूं सही अगवाई देंदियां रहियां, किवें संगतां नूं मार्ग देंदियां रहियां। धन माता गंगा जी, अज छेवां भाग सिख पंथ दियां सत्कारत बीबियां दा आप जी ने सरवण कीता। आओ ये पंक्ति पढ़ के संपूर्णता है, सारे पढ़ियो प्यार नाल जी। ओ क्यों मंदा आखिए, ओ क्यों मंदा आखिए, जित जम है राजान, जित जम है राजान, बोलो जित जम है राजान, जित जम है ਪੁਰਸ਼ਾਂ ਅਤੇ ਸਿੰਘ ਸਾਹਿਬਾਨ ਜੀ ਦੀ ਆਸੀਸ ਸਦਕਾ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਅਤੇ ਬੀਬੀ ਕੌਲਾ ਜੀ ਭਲਾਈ ਕੇਂਦਰ ਟਰੱਸਟ ਵੱਲੋਂ ਬੰਦੀ ਛੋੜ ਦਿਵਸ ਨੂੰ ਸਮਰਪਿਤ 31ਵਾਂ ਸਲਾਨਾ ਗੁਰਮਤ ਸਮਾਗਮ 30 ਸਤੰਬਰ ਤੋਂ 2 ਅਕਤੂਬਰ ਤੱਕ ਬੀਬੀ ਕੌਲਾ ਜੀ ਭਲਾਈ ਕੇਂਦਰ ਟਰੱਸਟ ਤਰਨ ਤਾਰਨ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ। 2 ਅਕਤੂਬਰ ਨੂੰ ਸਵੇਰੇ 8 ਵਜੇ ਤੋਂ ਦੁਪਹਿਰ 2 ਵਜੇ ਤੱਕ ਗੁਰਮਤ ਸਮਾਗਮ ਹੋਵੇਗਾ, ਜਿਸ ਵਿੱਚ ਕਵੀ ਦਰਬਾਰ, ਕੀਰਤਨ ਦਰਬਾਰ ਤੋਂ ਇਲਾਵਾ 13 ਸਾਬਤ ਸੂਰਤ ਲੋੜਵੰਦ ਬੱਚੇ ਬੱਚੀਆਂ ਦੇ ਆਨੰਦ ਕਾਰਜ ਵੀ ਹੋਣਗੇ। ਹਰੇਕ ਬੱਚੇ ਬੱਚੀ ਨੂੰ ਜ਼ਰੂਰੀ ਸਮਾਨ ਤੋਂ ਇਲਾਵਾ 180 ਲੀਟਰ ਦਾ ਫ੍ਰਿਜ ਵੀ ਦਿੱਤਾ ਜਾਵੇਗਾ। ਵਿਸ਼ੇਸ਼ ਬੇਨਤੀ, ਲੋੜਵੰਦ ਸਾਬਤ ਸੂਰਤ ਪਰਿਵਾਰ ਜਿਨ੍ਹਾਂ ਦੇ ਰਿਸ਼ਤੇ ਪਹਿਲਾਂ ਹੀ ਆਪਸ ਵਿੱਚ ਤੈਅ ਹੋਏ ਹਨ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ 98 725 2815 25 820 ਅਤੇ 47। ਵਿਦਵਤਾ ਤੇ ਖੋਜ ਭਰਪੂਰ ਭਾਈ ਗੁਰ ਇਕਬਾਲ ਸਿੰਘ ਜੀ ਦੀਆਂ 4 ਹੱਥ ਲਿਖਤ ਕਿਤਾਬਾਂ ਮੈਂ ਦੱਸਿਓ ਮਾਰਗ ਸੰਤੋ, ਸ਼ਰਧਾ ਦੀਆਂ 11 ਨਿਸ਼ਾਨੀਆਂ, 9 ਵਿਸ਼ੇਸ਼ਤਾਈਆਂ, ਸ਼੍ਰੀ ਸੁਖਮਨੀ ਸਾਹਿਬ ਜੀ ਜੀਵਨ ਸੇਧਾ ਟਰੱਸਟ ਕੋਲੋਂ ਕਿਤਾਬਾਂ ਮੰਗਵਾਉਣ ਲਈ ਸੰਪਰਕ ਕਰੋ 98 765 2850।